हाँ तां प्यारे बच्चों, सारिआं नूं प्यार भरी सति श्री अकाल। हाँ बेटा, आपां नवोदया प्रीख्या की तैयारी होगी पिछले कुछ दिनों तो करते पए हैं, ठीक है। उहदे विच बेटा एक मैंटल एबिलिटी का, मानसिक योग्यता का पोर्शन भी आउंदा है, तां आपां उहदे बारे भी लगातार गल करते पए हैं, ठीक है। तां उहदे विच बेटा आपां क्रम संबंधी परीक्षण दे 3 सैट कर चुके हैं। हुण आपां क्रम संबंधी परीक्षण के चौथे ते लास्ट सैट के उत्ते पहुंच के बेटा, स्वामी विवेकानंद जी की कहिंदे सी, ब्रह्मंड दीआं सारीआं शक्तियां शुरू तो ही साडीआं आ, पर असी उहदे प्रति अखां मीच लैने, फिर असी रोने आ वी बड़ा हनेरा आ। सो बेटा वो कित्थों कहिंदे सीगे, वो कहिंदे सी वी साडे विचार जदों लगातार एक दिशा वल चल पैंदे आ तां फिर जिहड़ा हैगा आ सफलता साडे बहुत नजदीक हुंदी आ। सो बेटा इस करके हर एक महात्मा स्पेशल ये कह के गए है भी तुसी लगातार मेहनत करोगे तो कामयाबी तुहाडे कदमां दे विच होगी। सो बेटा इसे लगातारता नूं बनाउंदे होए आपां चौथे सैट ते पहुंच गए, ध्यान दे नाल देखना है। लो पहली ते दूजी अकिरती दा जो आपस दे विच संबंध है उही कहिंदा तीजी ते चौथी अकिरती दा संबंध है, ठीक है। तो आ चौथी अकिरती दे विच दसना भी की आऊगा पहले दूजे दे हिसाब दे नाल। तो ये लिए बेटा मैं तुहानू फिर एक गल क्लीयर करनी चाहना है भी जदों ये इस तरह दियां प्रॉब्लम आउंदियां तो आ पुत तुसी ध्यान रखना भी ये पूरे चक्कर नू 360 डिग्री दे विच वंडिया जांदा है। इहदे च 90-90 डिग्री दे चार आ जिहड़े उह पोर्शन हुंदे आ एंगलां दे, क्योंकि जदों इस तरह दे सवाल आउंदे आ कदी उह एंगल वाइज चलदा। आ बेटा 90 दा हाफ हुंदा 45, ठीक है। किसी वेले अकिरती 45 डिग्री ते चलती है, फिर 45 ते चलती है, फिर 45 ते चलती है, ठीक बेटा। किसी वेले की हुंदा पहला स्टेप वो 45 ते चलती है, दूजा स्टेप 90 ते, 45 आ ते 45 आ, दूजा स्टेप 90 ते, तीजा स्टेप फिर बेटा वो 45 ते 90 135 ते चल पैंदी है, ठीक है। इस तरह अकिरतियां चलदियां, बस इहदा ध्यान रखना तुसीं। जे तां सेम एंगल ते चलदी पई है 45 ते जां 90 ते चलदी है, दूजी भी 90 ते फिर तीजी भी 90 ते चलूगी। जे पहला स्टेप उहदा 45 दा, दूजा स्टेप 90 डिग्री दा, तीजा स्टेप फिर बेटा 45 दा मल्टीपल 135 दा होगा। तो बेटा जिहड़ियां अकिरतियां इधरों ऐ नूं घड़ी दीआं सूईआं दी दिशा वल नूं चलदियां उहनूं असीं क्लॉकवाइज बोलदे आं। क्लॉकवाइज जिहड़ियां अकिरतियां घड़ी दीआं सूईआं दे उल्ट चलदियां उह एंटी क्लॉकवाइज चलदियां हुंदियां, ठीक है बेटा। तो यह बहुत जरूरी है बेटा, यह कंसैप्ट तुहानूं क्लीयर होना चाहिए है, ठीक है। आपां गिणती दे विच नहीं पैना किन्ने सवाल कर ले, आपां समझ के करना पुत वी, तां जो तुसीं काबल हो जाओ ते इह पूरे वधिया ढंग दे नाल कर सको तुसीं, पेपर आ जावे तुहानूं तां, ठीक है बेटा। हुण आपां पहले सवाल बारे बेटा गल करदे आं। ਤਾਂ ਪਹਿਲੇ ਸਵਾਲ ਦੇ ਵਿੱਚ ਬੇਟਾ ਉੱਪਰ ਸਾਨੂੰ ਪ੍ਰੋਬਲਮ ਫਿਗਰ ਦਿੱਤੀ ਹੋਈ ਹੈ ਤਾਂ ਥੱਲੇ ਜਿਹੜਾ ਹੈਗਾ ਆਨਸਰ ਫਿਗਰ ਦਿੱਤੀ ਹੈ। ਕਹਿੰਦਾ ਪਹਿਲੇ ਤੇ ਦੂਜੇ ਦਾ ਜੋ ਆਪਸ ਦੇ ਵਿੱਚ ਸੰਬੰਧ ਆ ਉਹੀ ਤੀਜੇ ਤੇ ਚੌਥੇ ਦਾ ਬਣਾਉਣਾ ਆਪਾਂ, ਠੀਕ ਹੈ। ਤਾਂ ਪਹਿਲੇ ਦੇ ਵਿੱਚ ਬੇਟਾ ਆਹ ਤੀਆ ਟਾਈਪ ਬਣਿਆ ਹੋਇਆ, ਠੀਕ ਹੈ, ਆ ਇੱਥੇ ਡਾਟ ਲੱਗੀ ਹੈ ਸਾਨੂੰ ਦੱਸਣ ਦੇ ਲਈ। ਤਾਂ ਉਹਦੇ ਵਿੱਚ ਇਹ ਅਕਿਰਤੀ ਅਗਲੇ ਸਟੈਪ 'ਚ 90 ਡਿਗਰੀ ਤੇ ਐਂਟੀ ਕਲੋਕਵਾਈਜ਼ ਘੁੰਮ ਗਈ, ਧਿਆਨ ਦੇ ਨਾਲ ਦੇਖੋ, 90 ਡਿਗਰੀ ਤੇ ਐਂਟੀ ਕਲੋਕਵਾਈਜ਼ ਘੜੀ ਦੀਆਂ ਸੂਈਆਂ ਦੀ ਦਿਸ਼ਾ ਦੇ ਉਲਟ ਘੁੰਮੀ ਆ, ਠੀਕ ਹੈ ਬੇਟਾ। ਤਾਂ ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਆ ਵੀ ਤੀਆ ਬਣਿਆ ਹੋਇਆ ਹੈ ਨਾ, ਤਾਂ ਇਹਦੇ ਵਿੱਚ ਵੀ ਬੇਟਾ ਇਹ ਵੀ 90 ਡਿਗਰੀ ਦੇ ਉੱਤੇ ਐਂਟੀ ਕਲੋਕਵਾਈਜ਼ ਐਸ ਲੋਟ ਨੂੰ ਘੁੰਮੂਗੀ, ਠੀਕ ਹੈ। ਤਾਂ ਐਸ ਲੋਟ ਨੂੰ ਘੁੰਮ ਕੇ ਆ ਤੀਏ ਤੇ ਜਿਹੜੀ ਬਿੰਦੀ ਲੱਗੀ ਹੋਈ ਇਹ ਇਧਰਲੇ ਪਾਸੇ ਚਲੀ ਜੂਗੀ ਨਾ, ਕਿਉਂਕਿ 90 ਡਿਗਰੀ ਤੇ ਇੱਥੇ ਘੁੰਮੂਗਾ, ਠੀਕ ਹੈ। ਤੇ ਇਹ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਬਣੂਗਾ, ਇੱਥੇ ਡਾਟ ਲੱਗੀ ਹੋਊਗੀ। ਤਾਂ ਇਹਦੇ ਵਿੱਚ ਬੇਟਾ ਜਦੋਂ ਅਸੀਂ ਧਿਆਨ ਨਾਲ ਦੇਖਦੇ ਹਾਂ ਤਾਂ ਸੈਕਿੰਡ ਵਨ ਅਕਿਰਤੀ ਹੈ ਜਿਹੜੀ ਸਾਰੀ ਕੰਡੀਸ਼ਨ ਨੂੰ ਫੁੱਲਫਿਲ ਕਰਦੀ ਪਈ ਹੈ, ਇਸ ਕਰਕੇ ਸੈਕਿੰਡ ਵਨ ਅਕਿਰਤੀ ਹੈ ਜਿਹੜਾ ਸਾਡਾ ਰਾਈਟ ਆਨਸਰ ਹੋਊਗਾ, ਇਹਨੂੰ ਅਸੀਂ ਟਿਕ ਕਰ ਦਵਾਂਗੇ, ਠੀਕ ਹੈ ਬੇਟਾ। ਇਹ ਸੀਗਾ ਪਹਿਲਾ ਸਵਾਲ। ਹੁਣ ਬੇਟਾ ਆਪਾਂ ਦੂਜੇ ਸਵਾਲ ਬਾਰੇ ਗੱਲ ਕਰਦੇ ਹਾਂ। ਦੂਜੇ ਸਵਾਲ ਦੇ ਵਿੱਚ ਵੀ ਉਸੇ ਤਰ੍ਹਾਂ ਹੀ ਲੜੀ ਚੱਲਦੀ ਹੈ। ਕਹਿੰਦਾ ਪਹਿਲੇ ਦਾ ਦੂਜੇ ਨਾਲ ਸੰਬੰਧ ਹੈ ਤੇ ਤੀਜੇ ਦਾ ਜੋ ਪਹਿਲੇ ਦਾ ਦੂਜੇ ਨਾਲ ਸੰਬੰਧ ਹੈ ਉਹੀ ਤੀਜੇ ਦਾ ਚੌਥੇ ਨਾਲ ਸੰਬੰਧ ਹੈਗਾ। ਤਾਂ ਬੇਟਾ ਸਿੰਪਲ, ਪਹਿਲਾਂ ਆਹ ਸਟਾਰ ਬਣਿਆ ਹੋਇਆ ਹੈ, ਠੀਕ ਹੈ, ਤੇ ਉਹਦੀ ਜਗ੍ਹਾ ਤੇ ਆ ਇੱਕ ਰੈਕਟੈਂਗਲ ਬਣਿਆ, ਉਹਦੇ ਉੱਪਰ ਵਰਗ ਬਣਾ ਦਿੱਤਾ ਇਹਨੇ, ਠੀਕ ਹੈ। ਤਾਂ ਇੱਥੇ ਫੇਰ ਸਟਾਰ ਬਣਿਆ ਹੋਇਆ, ਤਾਂ ਬੇਟਾ ਫਿਰ ਤਾਂ ਸੇਮ ਹੀ ਅਕਿਰਤੀ ਆਊਗੀ ਨਾ, ਜੋ ਇਹਦੇ ਇਹਦੇ ਨਾਲ ਇਹਦਾ ਸੰਬੰਧ ਹੈ ਇਹਦੇ ਨਾਲ ਇਹਦਾ, ਤਾਂ ਜਦੋਂ ਸੇਮ ਆ ਤਾਂ ਅਕਿਰਤੀ ਵੀ ਸੇਮ ਹੀ ਹੋਊਗੀ। ਇਸ ਕਰਕੇ ਆਹ ਅਕਿਰਤੀ ਬੇਟਾ ਸੇਮ ਆਉਂਦੀ ਪਈ ਹੈ, ਫਸਟ ਵਨ, ਇਹ ਸਾਡਾ ਰਾਈਟ ਆਨਸਰ ਆ ਜਿਹੜਾ ਅਸੀਂ ਟਿਕ ਕਰ ਦੇਵਾਂਗੇ। ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਆਪਾਂ ਪਹੁੰਚ ਕੇ ਸਮੱਸਿਆ ਨੰਬਰ 3 ਦੇ ਉੱਤੇ, ਠੀਕ ਹੈ। ਤਾਂ 3 ਨੰਬਰ ਦੇ ਵਿੱਚ ਫੇਰ ਬੇਟਾ ਕਹਿੰਦਾ ਪਹਿਲੇ ਦਾ ਦੂਜੇ ਨਾਲ ਸੰਬੰਧ ਹੈ, ਤੀਜੇ ਦਾ
ਚੌਥੇ ਨਾਲ ਉਸੇ ਤਰ੍ਹਾਂ ਦਾ ਸੰਬੰਧ ਹੈ। ਤਾਂ ਬੇਟਾ ਆਹਾ ਆਕਿਰਤੀ ਹੈ ਜਿਹੜੀ ਬਣੀ ਹੋਈ ਹੈ, ਠੀਕ ਹੈ, ਜਾਂ ਲਾ ਲਓ ਵੀ ਇੱਕ ਬੋਰਡ ਲੱਗਿਆ ਹੋਇਆ ਡੰਡੀਆਂ ਦੇ ਉੱਤੇ, ਇਹਨੇ ਇਹਨੂੰ ਕੀ ਕੀਤਾ, ਬਿਲਕੁਲ 90 ਡਿਗਰੀ 'ਤੇ ਕਲੋਕ ਵਾਈਜ਼ ਘੁਮਾ ਦਿੱਤਾ। ਧਿਆਨ ਨਾਲ ਦੇਖੋ, ਕਲੋਕ ਵਾਈਜ਼, ਠੀਕ ਹੈ, 90 ਡਿਗਰੀ ਦੇ ਉੱਤੇ, ਇਹ ਐਸ ਲੋਡ ਸੀ, ਐਸ ਲੋਡ ਸਿੱਧਾ ਕਰ ਦਿੱਤਾ। ਸਿਮੀਲਰਲੀ ਬੇਟਾ ਆਹਾ ਵੀ ਬੋਰਡ ਪੁੱਠਾ ਕੀਤਾ ਹੋਇਆ, ਇਹਨੂੰ ਵੀ 90 ਡਿਗਰੀ 'ਤੇ ਐਸ ਲੋਟ ਘੁਮਾ ਦੂਗਾ, ਠੀਕ ਹੈ, ਕਲੋਕ ਵਾਈਜ਼, ਠੀਕ। ਤਾਂ 90 ਡਿਗਰੀ 'ਤੇ ਕਲੋਕ ਵਾਈਜ਼ ਘੁਮਾ ਕੇ ਆ ਸੈਕਿੰਡ ਵਨ ਅਕਿਰਤੀ ਹੈ ਜਿਹੜੀ, ਇਹ ਸਾਰੀ ਕੰਡੀਸ਼ਨ ਨੂੰ ਫੁੱਲਫਿਲ ਕਰਦੀ ਪਈ ਹੈ ਬੇਟਾ। ਇਸ ਕਰਕੇ ਸੈਕਿੰਡ ਵਨ ਸਾਡਾ ਰਾਈਟ ਆਂਸਰ ਬਣੂਗਾ, ਇਹਨੂੰ ਅਸੀਂ ਟਿੱਕ ਕਰ ਦੇਵਾਂਗੇ। ਹੁਣ ਬੇਟਾ ਆਪਾਂ 4 ਨੰਬਰ ਪ੍ਰੋਬਲਮ 'ਤੇ ਪਹੁੰਚ ਗਏ। 4 ਨੰਬਰ ਦੇ ਵਿੱਚ ਵੀ ਅਸੀਂ ਧਿਆਨ ਦੇ ਨਾਲ ਦੇਖਾਂਗੇ, ਕਹਿੰਦਾ ਪਹਿਲੇ ਦਾ ਦੂਜੇ ਨਾਲ ਸੰਬੰਧ ਹੈ, ਤੀਜੇ ਦਾ ਚੌਥੇ ਨਾਲ। ਤਾਂ ਬੇਟਾ ਆਹ ਪਹਿਲਾਂ ਇੱਕ ਗੋਲਾ ਲੱਗਿਆ ਹੋਇਆ ਹੈ ਨਾ, ਵਿੱਚ ਹਲਕੀ ਜਿਹੀ ਸ਼ੈਡੋ ਕੀਤੀ ਹੋਈ ਹੈ, ਇਹਦੇ 'ਤੇ ਇੱਕ ਪਾਸੇ ਇਹਨੇ ਕੀ ਕੀਤਾ, ਇੱਕ ਡੰਡੀ ਲਗਾ ਦਿੱਤੀ, ਠੀਕ ਹੈ, ਦੂਜੇ ਨਾਲ। ਹੁਣ ਇੱਥੇ ਬੇਟਾ 2 ਡੰਡੀਆਂ ਪਹਿਲਾਂ ਹੀ ਲੱਗੀਆਂ ਹੋਈਆਂ ਹੈ ਨਾ, 2 ਡੰਡੀਆਂ ਲੱਗੀਆਂ ਹੋਈਆਂ, ਅਤੇ ਫਿਰ ਇੱਥੇ ਇਹ ਇੱਕ ਡੰਡੀ ਉਦੋਂ ਅਗਲੇ ਸਟੈਪ ਦੇ ਉੱਤੇ ਹੋਰ ਲਗਾ ਦੂਗਾ, ਠੀਕ ਹੈ। ਤਾਂ 2 ਤਾਂ ਪਹਿਲਾਂ ਹੀ ਲੱਗੀਆਂ, ਇੱਕ ਡੰਡੀ ਇੱਧਰਲੇ ਪਾਸੇ ਨੂੰ ਆ ਜੂਗੀ, ਇਸ ਕਰਕੇ ਸੈਕਿੰਡ ਵਨ ਹੀ ਇਹਦਾ ਰਾਈਟ ਆਂਸਰ ਸਾਡੇ ਕੋਲ ਬਣ ਜਾਊਗਾ, ਠੀਕ ਹੈ ਬੇਟਾ। ਇਹ ਸੀ 4 ਨੰਬਰ ਸਵਾਲ। ਹੁਣ ਬੇਟਾ ਆਪਾਂ ਪਹੁੰਚ ਗਏ ਸਵਾਲ ਨੰਬਰ 5 ਦੇ ਉੱਤੇ। ਉਹ ਧਿਆਨ ਦੇ ਨਾਲ ਬੇਟਾ, ਪਹਿਲੀ ਅਕਿਰਤੀ ਦੇ ਵਿੱਚ ਆ ਜਮ੍ਹਾਂ ਦਾ ਨਿਸ਼ਾਨ ਬਣਿਆ, ਇੱਥੇ 1 0 ਹੈ, ਠੀਕ ਹੈ ਬੇਟਾ। ਫਿਰ ਇਹ 0 ਉੱਪਰ ਸਰਕੀ ਅਤੇ ਅੱਗੇ ਅੱਗੇ ਨੇ 2 ਹੋਰ ਲਾ ਦਿੱਤੀਆਂ, ਠੀਕ ਹੈ ਬੇਟਾ। 0 ਕਲੋਕ ਵਾਈਜ਼ ਚੱਲੀ, ਇਹ ਧਿਆਨ ਰੱਖਣਾ ਬੇਟਾ। ਤਾਂ ਇਹਦੇ ਵਿੱਚ ਦੇਖੋ ਬੇਟਾ, ਇੱਥੇ 1 0 ਆ, 2 ਆਹ, 3 ਅਤੇ 1 ਖਾਨਾ ਖਾਲੀ ਆ, ਕਿਉਂਕਿ ਅੱਗੇ ਇਹ 0 ਇੱਥੇ ਥੱਲੇ ਆਊਗੀ, ਆ 2 ਇੱਥੇ ਚਲੀਆਂ ਜਾਣਗੀਆਂ, 3 ਇੱਥੇ ਆ ਜਾਣਗੇ, 4 ਇੱਥੇ ਆ ਜਾਣਗੇ, ਤਾਂ ਇਹ ਲੜੀ ਪੂਰੀ ਹੋ ਜੂਗੀ, ਠੀਕ ਹੈ। ਜੋ ਇਹਦਾ ਇਹ ਜਦੋਂ ਉੱਪਰ ਸਰਕੀ ਤਾਂ ਕਲੋਕਵਾਈਜ਼ ਚੱਲ ਪਿਆ ਨਾ ਸਿਸਟਮ, ਅਤੇ ਉਹਦੇ ਅੱਗੇ 1 0 ਵਧਾ ਦਿੱਤੀ, ਇਸੇ ਤਰ੍ਹਾਂ ਹੀ ਇਹ ਤਿਕੜੀ ਹੈ ਜਿਹੜੀ ਕਲੋਕਵਾਈਜ਼ ਚੱਲ ਪਊਗੀ, 1 ਇੱਥੇ, 2 ਇੱਥੇ, 3 ਇੱਥੇ ਅਤੇ 4 ਇੱਥੇ ਆ ਜਾਣਗੇ, ਠੀਕ ਹੈ। ਤਾਂ ਇਹਦੇ ਵਿੱਚ ਆਹਾ ਸਟੈਪ ਆ ਜਿਹੜੇ ਬਣਦੇ ਪਏ ਹੈ, 1 ਇੱਥੇ, 2 ਇੱਥੇ, 3 ਇੱਥੇ ਅਤੇ 4 ਇੱਥੇ, 2 ਨੰਬਰ ਆਂਸਰ ਆ ਜਿਹੜਾ ਸਾਡੇ ਸਵਾਲ ਦੇ ਉੱਤਰ ਨੂੰ ਫੁੱਲਫਿਲ ਕਰਦਾ ਪਿਆ ਆ, ਠੀਕ ਹੈ ਬੇਟਾ। ਹੁਣ ਬੇਟਾ ਆਪਾਂ 6 ਨੰਬਰ ਸਵਾਲ ਦੇ ਉੱਤੇ ਪਹੁੰਚ ਗਏ। 6 ਨੰਬਰ ਪ੍ਰੋਬਲਮ ਦੇ ਵਿੱਚ ਬੇਟਾ ਆਪਾਂ ਧਿਆਨ ਦੇ ਨਾਲ ਦੇਖਾਂਗੇ ਵੀ ਇਹ ਅਕਿਰਤੀਆਂ ਪਹਿਲੀ ਅਤੇ ਦੂਜੀ ਦਾ ਆਪਸ ਦੇ ਵਿੱਚ ਸੰਬੰਧ ਹੈ, ਤੀਜੀ ਅਤੇ ਚੌਥੀ ਦਾ ਆਪਸ ਦੇ ਵਿੱਚ ਸੰਬੰਧ ਹੋਊਗਾ, ਚੌਥੇ ਨੰਬਰ 'ਤੇ ਕਿਹੜੀ ਅਕਿਰਤੀ ਆ ਉਹ ਆਊਗੀ। ਤਾਂ ਬੇਟਾ ਪਹਿਲੇ 'ਚ ਦੇਖੋ, ਇੱਕ ਘੜੀ ਦੀਆਂ ਸੂਈਆਂ ਹੀ ਆਪਾਂ ਮੰਨ ਸਕਦੇ ਹਾਂ ਵੀ ਇੱਕ ਇੱਧਰ ਲੱਗੀ ਹੈ, ਇੱਕ ਇੱਧਰ ਲੱਗੀ ਹੈ। ਤਾਂ ਜਿਹੜੀ ਉਦੋਂ ਅਗਲੇ ਸਟੈਪ ਦੇ ਵਿੱਚ ਆਹਾ ਸੂਈ ਸੀਗੀ, 90 ਡਿਗਰੀ 'ਤੇ ਅੱਗੇ ਨੂੰ ਚਲੀ ਗਈ, ਠੀਕ ਹੈ ਬੇਟਾ। ਤਾਂ ਇਸੇ ਤਰ੍ਹਾਂ ਹੀ ਬੇਟਾ ਆਹ ਵੀ ਘੜੀ ਦੀਆਂ ਸੂਈਆਂ ਬਣੀਆਂ ਹੋਈਆਂ, ਠੀਕ ਹੈ। ਆਹ ਸੂਈ ਹੁਣ ਇੱਥੇ ਐਗਜਿਸਟ ਕਰਦੀ ਵੀ ਇਹ ਫਿਰ ਇਹਦੇ ਅਨੁਸਾਰ ਹੀ 90 ਡਿਗਰੀ ਨੂੰ ਕਲੋਕ ਵਾਈਜ਼ ਇੱਥੇ ਮੂਵ ਕਰਕੇ ਇਹ ਸੂਈਆਂ ਇੱਥੇ ਇਕੱਠੀਆਂ ਹੋ ਜਾਣਗੀਆਂ। ਫਿਰ ਗੱਲ ਸੁਣ ਲਓ ਬੇਟਾ, ਇੱਥੋਂ ਆਹ ਸਿਕਰਤੀ ਦੇ ਵਿੱਚ ਆਹਾ ਸੂਈ 90 ਡਿਗਰੀ 'ਤੇ ਚੱਲ ਕੇ ਸਿੱਧੀ ਹੋਊਗੀ, ਠੀਕ ਹੈ। ਅਗਲੀ ਸੂਈ ਹੈ ਜਿਹੜੀ ਉਹ 90 ਡਿਗਰੀ 'ਤੇ ਚੱਲਦੀ ਪਈ ਹੈ। ਇਸੇ ਤਰ੍ਹਾਂ ਹੀ ਇਹਦੇ ਵਿੱਚ ਇਹ ਸੂਈਆਂ ਦੀ ਪੁਜੀਸ਼ਨ ਇੰਜ ਹੈਗੀ ਹੈ, ਤਾਂ ਇਹ ਵੀ ਅਗਲੀ ਸੂਈ ਹੈ ਜਿਹੜੀ ਉਹ 90 ਡਿਗਰੀ 'ਤੇ ਚੱਲ ਕੇ ਇੱਥੇ ਆ ਜੂਗੀ, ਤਾਂ ਇਹ ਸੂਈਆਂ ਇੱਥੇ ਇਕੱਠੀਆਂ ਹੋ ਜਾਣਗੀਆਂ। ਇਹ ਦਾ ਲੌਜਿਕ ਦੇ ਅਨੁਸਾਰ ਆਂਸਰ ਬਣ ਗਿਆ, 2 ਨੰਬਰ ਜਿਹੜਾ ਸਾਡਾ ਬੈਸਟ ਆਲਟਰਨੇਟਿਵ ਆਂਸਰ ਬਣ ਗਿਆ ਇਹਦੇ ਵਿੱਚ। ਹੁਣ ਬੇਟਾ ਆਪਾਂ 7 ਨੰਬਰ ਦੇ ਬਾਰੇ ਗੱਲ ਕਰਦੇ ਹਾਂ। ਤਾਂ ਹੁਣ ਆਪਾਂ ਪਹੁੰਚ ਗਏ ਪ੍ਰੋਬਲਮ ਨੰਬਰ 7 ਦੇ ਉੱਤੇ। ਪ੍ਰੋਬਲਮ ਨੰਬਰ 7 ਦੇ ਉੱਤੇ ਦੇਖਾਂਗੇ, ਜੋ ਕਹਿੰਦਾ ਪਹਿਲੇ ਦਾ ਦੂਜੇ ਨਾਲ ਸੰਬੰਧ ਹੈ, ਉਹੀ ਤੀਜੇ ਦਾ ਚੌਥੇ ਨਾਲ ਸੰਬੰਧ ਹੈਗਾ ਆ। ਤਾਂ ਬੇਟਾ ਆਹ ਇਹਦੇ ਵਿੱਚ 2 ਡੰਡੀਆਂ ਲੱਗੀਆਂ ਹੋਈਆਂ, ਅਗਲੇ ਦੇ ਵਿੱਚ 1 ਡੰਡੀ ਵਧਾ ਦਿੱਤੀ ਇਹਨੇ, 3 ਕਰਤੀਆਂ, ਠੀਕ ਹੈ। ਇਹਦੇ ਵਿੱਚ ਇੱਕ ਖਾਸ ਸ਼ੇਪ ਬਣਾਉਂਦਾ ਪਿਆ ਹੈ ਨਾ, 1 2 3 4, ਇਹਦੇ ਵਿੱਚ 1 ਡੰਡੀ ਇਹਦੇ ਵਿੱਚ ਵੀ ਵਧਾ ਦੂਗਾ ਬੇਟਾ, ਠੀਕ ਹੈ। ਤਾਂ 1 ਡੰਡੀ ਜਦੋਂ ਇਹਦੇ ਵਿੱਚ ਵਧਾ ਦੂਗਾ, ਤਾਂ ਆਹ ਜਿਹੜੀ ਡੰਡੀ ਐ ਨੂੰ ਚਲੀ ਜੂਗੀ, ਅਤੇ ਆਹੀ ਸਾਡਾ ਆਂਸਰ ਹੋ ਜੂਗਾ। ਇਹਦੇ ਵਿੱਚ ਬੇਟਾ ਆਹ ਜਿਹੜਾ ਹੈਗਾ ਥਰਡ ਵਨ ਆ ਜਿਹੜਾ ਸਾਡਾ ਰਾਈਟ ਆਂਸਰ ਬਣਦਾ ਪਿਆ, ਇਹਨੂੰ ਅਸੀਂ ਟਿੱਕ ਕਰ ਦੇਵਾਂਗੇ, ਠੀਕ ਹੈ ਬੇਟਾ। ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਆਪਾਂ ਪਹੁੰਚ ਗਏ ਪ੍ਰੋਬਲਮ ਨੰਬਰ 8 ਦੇ ਉੱਤੇ। ਪ੍ਰੋਬਲਮ ਨੰਬਰ 8 ਦੇ ਉੱਤੇ ਫਿਰ ਆਪਾਂ ਧਿਆਨ ਦੇ ਨਾਲ ਦੇਖਦੇ ਹਾਂ। ਤਾਂ ਬੇਟਾ ਆਹ ਇੱਕ ਰੈਕਟੈਂਗਲ ਬਣਿਆ ਹੋਇਆ, ਰੈਕਟੈਂਗਲ ਦੇ ਵਿੱਚ ਇੱਕ ਆਹ ਡੰਡੀ ਆ, ਠੀਕ ਹੈ, ਇਹਨੇ ਡਾਇਗਨਲ ਲਾਇਆ ਹੋਇਆ ਇਹਦਾ।
ਇਹ ਡੰਡੀ ਬੇਟਾ ਉਦੋਂ ਅਗਲੇ ਸਟੈਪ ਦੇ ਵਿੱਚ ਇਹ 45 ਡਿਗਰੀ ਤੇ ਮੂਵ ਕਰਦੀ ਪਈ ਹੈ, ਠੀਕ ਹੈ। 45 ਡਿਗਰੀ ਤੇ ਇੱਥੇ ਆ ਗਈ। ਤੇ ਧਿਆਨ ਰੱਖਣਾ ਕੋਣ 45 ਦਾ ਮੂਵ ਕਰ ਰਹੀ ਹੈ, ਵੀ ਇਹ ਕਾਰਨਰ ਤੇ ਸੀ ਜਿਵੇਂ ਆਪਾਂ ਸ਼ੁਰੂ 'ਚ ਕੀਤਾ ਸੀ, ਤੇ ਸਿਰਫ 45 ਡਿਗਰੀ ਹੀ ਮੂਵ ਕੀਤੀ ਹੈ, ਠੀਕ ਹੈ ਬੇਟਾ। ਤਾਂ ਆਹ ਜਿਹੜੀ ਹੈ ਹੁਣ 45 ਡਿਗਰੀ ਤੇ, ਇੱਥੇ 45 ਤੇ ਹੈ ਨਾ, ਤੇ ਇਹ 45 ਤੇ ਹੀ ਮੂਵ ਕਰੂਗੀ। 45 ਤੇ ਮੂਵ ਕਰਕੇ ਇਹ ਡੰਡੀ ਜਿਹੜੀ ਸਿੱਧੀ ਆ ਜਾਊਗੀ, ਸਿਰਫ 45 ਡਿਗਰੀ ਘੁੰਮ ਕੇ। ਤਾਂ ਬੇਟਾ ਆਹ ਜਿਹੜਾ ਹੈਗਾ ਸਾਡਾ ਰਾਈਟ ਆਂਸਰ ਬਣਦਾ, 45 ਡਿਗਰੀ ਮੂਵ ਕਰਕੇ। 45 ਡਿਗਰੀ ਤੇ ਕਲੋਕ ਵਾਈਜ਼ ਘੁੰਮਦੀ ਪਈ ਹੈ ਇਹ ਡੰਡੀ, ਠੀਕ ਹੈ ਬੇਟਾ। ਤਾਂ ਹੁਣ ਆਪਾਂ ਬੱਚੇ 9 ਨੰਬਰ ਸਵਾਲ ਦੇ ਉੱਤੇ ਆ ਗਏ। 9 ਨੰਬਰ ਸਵਾਲ ਦੇ ਵਿੱਚ ਬੇਟਾ ਇਹਨੇ ਆ ਬਣਾਇਆ ਹੋਇਆ ਇੱਕ ਕ੍ਰਾਸ ਦਾ ਨਿਸ਼ਾਨ, ਇੱਕ ਪਾਸੇ 0 ਆ, ਜਿੱਥੇ 0 ਆ 0 ਦੇ ਅਗਲੇ ਪਾਸੇ ਡੰਡੀ ਤੇ ਇਹਨੇ ਇੱਕ ਆਹ ਲਕੀਰ ਲਗਾਈ ਹੋਈ ਆ। ਉਦੋਂ ਅਗਲੇ ਸਟੈਪ ਦੇ ਵਿੱਚ ਇਹ 0 ਇੱਕ ਪਾਸੇ ਹੋਰ ਲੈ ਜਾਂਦਾ, ਜਿੱਥੇ 0 ਲੈ ਜਾਂਦਾ ਉਸ ਡੰਡੀ ਦੇ ਨਾਲ ਆ ਡੰਡੀ ਆ ਜਿਹੜੀ ਹੋਰ ਵਧਾ ਦਿੰਦਾ ਆ, ਠੀਕ ਹੈ ਬੇਟਾ। ਤਾਂ ਇਸੇ ਤਰ੍ਹਾਂ ਹੀ ਬੇਟਾ ਆਹ 1 2 3 ਜੀਰੋਆਂ ਹੈਗੀਆਂ ਹੈ ਨਾ, ਤਿੰਨਾਂ ਦੇ ਨਾਲ ਆ ਜਿਹੜਾ ਹੈਗਾ ਡੰਡੀਆਂ ਇਹਨੇ ਵਧਾਈਆਂ ਹੋਈਆਂ ਆ। ਉਦੋਂ ਅਗਲੇ ਸਟੈਪ ਦੇ ਵਿੱਚ ਇੱਥੇ 1 0 ਹੋਰ ਲੱਗ ਜੂਗੀ ਤੇ ਆ ਡੰਡੀ ਵੀ ਅੰਦਰ ਨੂੰ ਚਲੀ ਜੂਗੀ, ਇਹ ਸਾਡਾ ਰਾਈਟ ਆਂਸਰ ਹੋ ਜੂਗਾ। ਤਾਂ ਬੇਟਾ ਸੈਕਿੰਡ ਵਨ ਜਦੋਂ ਅਸੀਂ, ਸੌਰੀ ਸੈਕਿੰਡ ਵਨ ਨਹੀਂ ਫਸਟ ਵਨ, ਕਿਉਂਕਿ ਆ ਡੰਡੀਆਂ ਵੀ ਧਿਆਨ ਰੱਖਣੀਆਂ ਨਾ ਸੇਮ ਹੀ ਚੱਲਣੀਆਂ, ਐ ਨੂੰ ਮੂੰਹ ਆ ਸਾਰੀਆਂ ਦੇ। ਤਾਂ ਵਿੱਚ ਬੇਟਾ ਸਾਰੀ ਜਿਹੜੀ ਅਕਿਰਤੀ ਹੈ ਇਹ ਸਾਡੇ ਆਂਸਰ ਫਿਗਰ ਨੂੰ ਫੁੱਲਫਿਲ ਕਰਦੀ ਪਈ, ਕਿਉਂਕਿ ਆ ਡੰਡੀ ਉੱਪਰ ਨੂੰ ਜਾਂਦੀ ਪਈ ਜਦੋਂ ਇੱਥੇ 0 ਆਊਗੀ ਉੱਪਰ ਨੂੰ, ਠੀਕ ਹੈ ਬੇਟਾ। ਤਾਂ ਇਸ ਕਰਕੇ ਆ ਜਿਹੜਾ ਫਸਟ ਅਕਿਰਤੀ ਹੈਗੀ ਹੈ ਇਹਨੂੰ ਅਸੀਂ ਟਿਕ ਕਰ ਦੇਵਾਂਗੇ, ਇਹ ਸਾਡੇ ਆਂਸਰ ਨੂੰ ਟੋਟਲੀ ਸੈਟੀਸਫਾਈਡ ਕਰਦੀ ਪਈ ਹੈ, ਠੀਕ ਹੈ ਬੇਟਾ। ਹੁਣ ਇਦੂ ਬਾਅਦ ਦੇ ਵਿੱਚ ਬੇਟਾ ਆਪਾਂ ਪਹੁੰਚ ਗਏ 10 ਨੰਬਰ ਸਵਾਲ ਦੇ ਉੱਤੇ, ਵੀ ਜੋ ਪਹਿਲੇ ਦਾ ਦੂਜੇ ਨਾਲ ਸੰਬੰਧ ਹੈਗਾ ਆ ਉਹੀ ਤੀਜੇ ਦਾ ਚੌਥੇ ਨਾਲ ਸੰਬੰਧ ਹੈ। ਤਾਂ ਬੇਟਾ ਪਹਿਲਾ ਇੰਜ ਹੈਗਾ ਆ, ਠੀਕ ਹੈ, ਫਿਰ ਇਹ ਐਂਟੀ ਕਲੋਕਵਾਈਜ਼ ਕਾਰਨਰ ਘੁੰਮ ਗਿਆ, ਠੀਕ ਹੈ। ਐਂਟੀ ਕਲੋਕਵਾਈਜ਼ ਮੀਨਸ ਵੀ ਐ ਨੂੰ ਘੁੰਮ ਗਿਆ ਇਹ, ਠੀਕ ਹੈ। ਇਹ ਆ ਕਾਰਨਰ ਆ ਜਿਹੜਾ ਇੱਥੋਂ 45 ਡਿਗਰੀ ਤੋਂ, ਆ 45 ਤੋਂ ਬੇਟਾ ਇਹ ਆ ਗਿਆ ਇੱਥੋਂ ਤੱਕ 90 ਤੇ ਇੱਥੋਂ ਤੱਕ 135 ਡਿਗਰੀ ਤੇ ਘੁੰਮਿਆ ਇਹ, ਠੀਕ ਹੈ। ਆ ਕਾਰਨਰ ਘੁੰਮ ਗਿਆ, ਜਾਂ ਮੋਟੇ ਰੂਪ ਵਿੱਚ ਦੇਖ ਲਓ ਵੀ ਇਸ ਸ਼ੇਪ ਤੋਂ ਆਹ ਸ਼ੇਪ ਬਣ ਗਈ। ਹੁਣ ਤੀਜੇ ਦਾ ਚੌਥੇ ਨਾਲ ਬੇਟਾ, ਜੋ ਪਹਿਲੇ ਦਾ ਦੂਜੇ ਨਾਲ ਉਹੀ ਤੀਜੇ ਦਾ ਚੌਥੇ ਨਾਲ, ਜਦੋਂ ਇਹ ਅਕਿਰਤੀਆਂ ਹੀ ਸੇਮ ਆ ਗਈਆਂ ਤੇ ਬੇਟਾ ਆਂਸਰ ਵੀ ਸੇਮ ਹੋਊਗਾ, ਜਿਵੇਂ ਪਹਿਲਾਂ ਇੱਕ ਸਵਾਲ ਆਇਆ ਸੀਗਾ ਹੈ ਨਾ, ਤਾਂ ਸਿਮੀਲਰਲੀ ਬੇਟਾ ਇਹਦੇ ਵਾਲਾ ਹੀ ਆਂਸਰ ਆਊਗਾ। ਤਾਂ ਇਹਦੇ ਵਾਲੀ ਅਕਿਰਤੀ ਸਿਰਫ ਆਹੀ ਹੈ, ਕਿਉਂਕਿ ਆਹ ਚੀਜ਼ ਇੱਥੇ ਬਣਦੀ ਆ, ਇੱਥੇ ਇਹਦੇ ਨਾਲ ਇਹਦਾ ਸੰਬੰਧ ਹੈ ਤੇ ਇਹਦੇ ਨਾਲ ਵੀ ਇਹਦਾ ਸੰਬੰਧ ਬਣੂਗਾ। ਇਸ ਕਰਕੇ ਇਹ ਜਿਹੜੀ 2 ਨੰਬਰ ਅਕਿਰਤੀ ਹੈ ਇਹਨੂੰ ਅਸੀਂ ਰਾਈਟ ਆਂਸਰ ਟਿਕ ਕਰ ਦੇਵਾਂਗੇ। ਸੋ ਇਹ ਸੀਗਾ ਬੇਟਾ ਆਪਣਾ 10ਵਾਂ ਸਵਾਲ। ਤਾਂ ਮੈਂ ਹੁਣ ਫਿਰ ਬੇਨਤੀ ਕਰਦਾ ਸਾਰੇ ਪਿਆਰੇ ਪਿਆਰੇ ਬੱਚਿਆਂ ਨੂੰ ਬੇਟਾ, ਵੀ ਆਪਾਂ ਗਿਣਤੀ ਮਿਣਤੀ 'ਚ ਨਹੀਂ ਪੈਣਾ, ਮੈਂ ਅਜਿਹਾ ਨਹੀਂ ਕਰਦਾ ਪਿਆ ਵੀ ਮੈਂ 25 ਦੇ 25 ਸਵਾਲ ਇੱਕੋ ਵਾਰੀ ਕਰਾ ਦਾਂ। ਮੇਰੀ ਇਹ ਕੋਸ਼ਿਸ਼ ਹੁੰਦੀ ਹੈ ਵੀ ਮੈਂ ਸਮਝਾ ਕੇ ਕਰਾਵਾਂ ਬੇਟਾ ਤੁਹਾਨੂੰ, ਤਾਂ ਜੋ ਤੁਸੀਂ ਆਪ ਕਾਬਲ ਬਣ ਸਕੋ, ਤੁਸੀਂ ਆਪ ਆਪਣੇ ਆਪ ਪ੍ਰੈਕਟਿਸ ਕਰਿਆ ਕਰੋ ਬੇਟਾ ਵੀਡੀਓ ਪਹੁੰਚਣ ਤੋਂ ਪਹਿਲਾਂ ਪਹਿਲਾਂ, ਫਿਰ ਟੈਲੀ ਕਰਿਆ ਕਰੋ ਵੀਡੀਓ ਦੇਖ ਕੇ ਵੀ ਤੁਹਾਡੇ ਕਿੰਨੇ ਸਵਾਲ ਠੀਕ ਹੋ ਗਏ, ਫਿਰ ਬੇਟਾ ਤੁਹਾਡਾ ਕੌਨਫੀਡੈਂਸ ਲੈਵਲ ਆ ਜਿਹੜਾ ਉਹ ਬਣੂਗਾ। ਸੋ ਇਹ ਵੀਡੀਓ ਦੇਖ ਕੇ ਤੁਸੀਂ ਜੋ ਰੱਬ ਰੂਪੀ ਬੱਚਿਆਂ ਨੇ ਸੇਵਾ ਦਾ ਮੌਕਾ ਦਿੱਤਾ ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਥੈਂਕ ਯੂ ਬੇਟਾ।